Hello everyone, this is Simran from PTE Schooling and I am here to help you with repeat sentences. To perform well in the repeat sentence task in the PTE exam, you can employ some effective tricks and strategies. So let's get started. Before starting, I want to let you know some things. Like मैं ਤੁਹਾਨੂੰ ਦੱਸਣਾ ਚਾਹਾਂਗੀ ਕਿ ਰਿਪੀਟ ਸੈਂਟੈਂਸ 'ਚ ਕਿਹਨਾਂ ਚੀਜ਼ਾਂ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਹੁਣ ਜਿਵੇਂ ਕਿ ਹਰੇਕ ਯੂਨੀਕ ਪਰਸਨੈਲਿਟੀ ਹੁੰਦੀਆਂ ਨੇ, ਹਰੇਕ ਦੇ ਵਿੱਚ ਡਿਫਰੈਂਟ ਕੁਆਲਿਟੀਜ਼ ਹੁੰਦੀਆਂ ਨੇ, ਰਾਈਟ। ਸੋ ਜਿਵੇਂ ਆਪਾਂ ਕਹਿ ਸਕਦੇ ਹਾਂ ਕਈਆਂ ਨੂੰ ਯਾਦ ਘੱਟ ਰਹਿੰਦਾ ਹੈ, ਮਤਲਬ ਉਹ ਨਾਲ ਦੀ ਨਾਲ ਹੀ ਸੁਣ ਕੇ ਭੁੱਲ ਜਾਂਦੇ ਨੇ ਐਂਡ ਕਈਆਂ ਨੂੰ ਐਵੇਂ ਹੁੰਦਾ ਵੀ ਉਹ ਜਦੋਂ ਬੋਲਦੇ ਨੇ ਉਦੋਂ ਫੰਬਲ ਕਰਦੇ ਨੇ, ਉਹ ਲਾਈਨ ਐਡ ਕਰ ਦਿੰਦੇ ਨੇ, ਉਹ ਵਰਡਸ ਐਡ ਕਰ ਦਿੰਦੇ ਨੇ, ਹਨਾ। ਸੋ ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਐਂਡ ਇਹਦੇ ਵਿੱਚ ਟੋਟਲ ਮੈਂ ਤੁਹਾਨੂੰ ਦੱਸਾਂਗੀ ਵੀਡੀਓ ਦੇ ਐਂਡ ਦੇ ਵਿੱਚ ਵੀ ਕਿੰਨੀਆਂ ਟ੍ਰਿਕਸ ਹੋਣਗੀਆਂ ਐਂਡ ਉਹਦੇ ਵਿੱਚ ਤੁਹਾਨੂੰ ਕੀ ਮਿਲੇਗਾ, ਹਰੇਕ ਪਰਸਨ ਨੂੰ ਆਪਣੇ ਆਪਣੇ ਅਕੋਰਡਿੰਗ ਜਿਸ ਤਰ੍ਹਾਂ ਦੀ ਉਹਨੂੰ ਟ੍ਰਿਕ ਸੂਟੇਬਲ ਹੋਊਗੀ ਉਹ ਅਪਲਾਈ ਕਰ ਸਕਦਾ ਹੈ, ਰਾਈਟ। ਸੋ ਇੱਕ ਚੀਜ਼ ਹੋਰ, ਜਿਨ੍ਹਾਂ ਨੇ ਕਈ ਵਾਰ ਐਗਜ਼ਾਮ ਦਿੱਤਾ ਬਟ ਉਹਨਾਂ ਦਾ ਐਗਜ਼ਾਮ ਕਲੀਅਰ ਨਹੀਂ ਹੋ ਰਿਹਾ, ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲ ਰਹੀ ਹੈਗੀ, ਕਾਫੀ ਉਹ ਡਿਸਟਰੈਕਟ ਹੋਏ ਪਏ ਨੇ, ਸੋ ਉਹ ਕਮੈਂਟਸ ਦੇ ਵਿੱਚ ਮੈਸੇਜ ਕਰ ਸਕਦੇ ਨੇ ਐਂਡ ਆਲਸੋ ਦੇ ਕੈਨ ਮੈਸੇਜ ਮੀ ਔਨ ਇੰਸਟਾਗ੍ਰਾਮ ID PTE Schooling। ਸੋ ਦ ਫਸਟ ਟ੍ਰਿਕ ਇਜ਼ ਲਿਸਨ ਐਕਟਿਵਲੀ। ਬਹੁਤ ਹੀ ਧਿਆਨ ਨਾਲ ਸੁਣੋ ਤਾਂ ਕਿ ਤੁਸੀਂ, ਜਿਵੇਂ ਆਪਾਂ ਕਹਿੰਦੇ ਹਾਂ ਹਰੇਕ ਚੀਜ਼ ਆਪਾਂ ਧਿਆਨ ਨਾਲ, ਇਫ ਵੀ ਆਰ ਗੁੱਡ ਲਿਸਨਰਸ ਦੈਨ ਵੀ ਕੈਨ ਬਿਕਮ ਗੁੱਡ ਸਪੀਕਰਸ। ਜੇ ਆਪਾਂ ਚੰਗੇ ਸੁਣਨ ਵਾਲੇ ਹਾਂ ਤਾਂ ਆਪਾਂ ਚੰਗੇ ਸਪੀਕਰ ਬਣ ਸਕਦੇ। ਮੋਟੀਵੇਸ਼ਨਲ ਸਪੀਕਰਸ ਜਿਹੜੇ ਹੁੰਦੇ ਨੇ ਉਹ ਇਫੈਕਟਿਵ ਲਿਸਨਰਸ ਹੁੰਦੇ ਨੇ। ਸੋ ਯੂ ਮਸਟ ਪੇ ਕਲੋਜ਼ ਅਟੈਂਸ਼ਨ ਟੂ ਦ ਸੈਂਟੈਂਸ ਬੀਂਗ ਪਲੇਡ, ਫੋਕਸ ਔਨ ਪ੍ਰੋਨਾਂਸੀਏਸ਼ਨ, ਇੰਟੋਨੇਸ਼ਨ ਐਂਡ ਐਨੀ ਸਪੈਸੀਫਿਕ ਡੀਟੇਲਸ ਔਰ ਕੀਵਰਡਸ, ਰਾਈਟ। ਸੋ ਇਹਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਹੁੰਦਾ ਤੁਸੀਂ ਬਹੁਤ ਹੀ ਸਾਵਧਾਨ ਰਹਿਣਾ ਜਦੋਂ ਕਿ ਰਿਪੀਟ ਸੈਂਟੈਂਸ ਜਦੋਂ ਉਹ ਸਟਾਰਟ ਹੋਏਗਾ, ਤੁਸੀਂ ਬਹੁਤ ਹੀ ਫੋਕਸਡ ਰਹਿਣਾ ਐਂਡ ਬਿਲਕੁਲ ਅਲਰਟ ਰਹਿਣਾ ਐਂਡ ਫੋਕਸ ਔਨ ਯੋਰ ਪ੍ਰੋਨਾਂਸੀਏਸ਼ਨ। ਐਕਸੈਂਟ ਮੈਟਰ ਨਹੀਂ ਕਰਦਾ ਤੁਹਾਡਾ ਕਿ ਐਕਸੈਂਟ ਕੀ ਹੈ, ਤੁਹਾਡਾ ਮੇਨਲੀ ਕੀ ਮੈਟਰ ਕਰਦੀ ਹੈ, ਪ੍ਰੋਨਾਂਸੀਏਸ਼ਨ ਕੀ ਹੈ। ਸੋ ਇੱਕ ਹੋਰ ਚੀਜ਼ ਹੁੰਦੀ ਹੈ ਇੰਟੋਨੇਸ਼ਨ ਇਜ਼ ਆਲਸੋ ਵੈਰੀ ਇੰਪੋਰਟੈਂਟ। ਇੰਟੋਨੇਸ਼ਨ ਮੀਨਸ ਤੁਸੀਂ ਆਪਣੀ ਆਵਾਜ਼ ਨੂੰ ਕਦੋਂ ਹਾਈ ਤੇ ਲੈ ਕੇ ਜਾ ਰਹੇ ਹੋ, ਆਪਣੀ ਆਵਾਜ਼ ਨੀਵੀਂ ਕਰ ਰਹੇ ਹੋ। ਜਿਵੇਂ ਕਿ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇੱਕ ਮੀਡੀਅਮ ਪੇਸ ਤੇ, ਮੀਡੀਅਮ ਵੌਇਸ ਤੇ। ਸੋ ਫੋਰ ਐਗਜ਼ਾਮਪਲ ਇੱਕ ਲਾਈਨ ਹੈ, ਰਾਈਟ, ਰਿਪੀਟ ਸੈਂਟੈਂਸਿਸ ਦੇ ਵਿੱਚ, ਤੇ ਉਹ ਰਿਪੀਟ ਸੈਂਟੈਂਸ ਦੇ ਵਿੱਚ ਇੱਕ ਕੁਐਸਚਨ ਹੈ, ਇੱਕ ਸਟੇਟਮੈਂਟ ਹੈ। ਹੁਣ ਜਿਹੜਾ ਕੁਐਸਚਨ ਹੈ ਉਹਨੂੰ ਤੁਸੀਂ ਉੱਚੀ ਆਵਾਜ਼ ਕਰਕੇ ਬੋਲੋਗੇ ਐਂਡ ਜਿਹੜੀ ਸਟੇਟਮੈਂਟ ਆ ਉਹਨੂੰ ਥੋੜਾ ਲੋ ਵੌਇਸ ਨਾਲ ਕਰੋਗੇ ਤਾਂ ਕਿ ਉਸ ਚੀਜ਼ ਦਾ ਉਹਦੇ ਨਾਲ ਉਹਨੂੰ ਸਟ੍ਰੈਸ ਪਵੇ ਵੀ ਹਾਂ ਇਹਨਾਂ ਨੂੰ ਸਮਝ ਆ ਰਿਹਾ, ਜਿਸ ਨਾਲ ਕੀ ਹੋਗਾ ਤੁਹਾਡੇ ਕਾਫੀ ਵਧੀਆ ਮਾਰਕਸ ਆ ਸਕਦੇ ਨੇ ਐਂਡ ਉੱਤੇ ਕਾਫੀ ਵਧੀਆ ਇੰਪੈਕਟ ਵੀ ਪੈਂਦਾ ਹੈ, ਰਾਈਟ। ਸੋ ਡਿਟੇਲਸ ਬਹੁਤ ਇੰਪੋਰਟੈਂਟ ਨੇ, ਰਿਪੀਟ ਸੈਂਟੈਂਸ ਦੀ ਯਾਦ ਰੱਖਣੀ ਹੈ ਐਂਡ ਸਪੈਸ਼ਲੀ ਕੀਵਰਡਸ। ਲੈਟਸ ਸੀ ਦ ਫਸਟ ਕੁਐਸਚਨ। Recent reports say that people can change their mind in no time. Recent reports say that people can change their mind in no time। ਮੈਂ ਕਾਫੀ ਹੀ ਮਤਲਬ ਠੀਕ ਸਪੀਡ ਦੇ ਵਿੱਚ ਬੋਲਿਆ ਐਂਡ ਹਰੇਕ ਵਰਡ ਨੂੰ ਪ੍ਰੋਪਰ ਤਰ੍ਹਾਂ ਪ੍ਰੋਨਾਊਂਸ ਕੀਤਾ। ਲੈਟਸ ਸੀ what happens। So it has given me 90 out of 90। ਸੋ ਹੁਣ ਇਹਦੇ ਵਿੱਚ ਇਹ ਚੀਜ਼ ਦੇਖੋ, ਇਹਨਾਂ ਨੇ ਕਿਹਾ ਵੀ ਪ੍ਰੋਨਾਂਸੀਏਸ਼ਨ। ਵਟ ਡੂ ਯੂ ਮੀਨ ਬਾय ਪ੍ਰੋਨਾਂਸੀਏਸ਼ਨ? ਵੀ ਤੁਸੀਂ ਕਿਵੇਂ ਉਹਨੂੰ ਰਿਪੀਟ ਕੀਤਾ। ਮੈਂ ਰਿਪੋਰਟਸ ਹੀ ਬੋਲਿਆ, ਉਹਨਾਂ ਨੇ ਮਿਸ ਪ੍ਰੋਨਾਂਸੀਏਸ਼ਨ ਮੇਰੀ 1 ਕੀਤੀ ਹੈ ਬਟ ਫਿਰ ਵੀ ਉਹਨਾਂ ਨੂੰ 90 ਆਊਟ ਆਫ 90 ਦਿੱਤਾ। ਇਟਸ ਓਕੇ। Recent reports say that people can change their mind in no time. ਰੀਸੈਂਟ ਰਿਪੋਰਟਸ ਸੇ ਦੈਟ ਪੀਪਲ ਕੈਨ। ਸੋ ਜਿਹੜੀ ਸੈਕਿੰਡ ਟ੍ਰਿਕ ਹੈ ਆਪਣੇ ਕੋਲ, ਉਹ ਆਪਾਂ ਨੂੰ ਕੀ ਦੱਸਦੀ ਹੈ, ਆਪਾਂ ਕਿੰਨਾ ਕੁ ਮੈਂਟਲੀ ਪ੍ਰਪੇਅਰ ਆ। ਮੈਂਟਲੀ ਪ੍ਰਪੇਅਰ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਸੋਚੀ ਜਾਵਾਂਗੇ ਪਤਾ ਨਹੀਂ ਕੀ ਬਣੂਗਾ ਪੇਪਰ ਦੇ ਵਿੱਚ, ਉਹਦੇ ਨਾਲ ਕੀ ਹੁੰਦਾ, ਆਪਣਾ ਸੈਲਫ ਸਟੀਮ ਜਿਹੜਾ ਹੁੰਦਾ ਕਾਫੀ ਲੋ ਹੋ ਜਾਂਦਾ, ਜਿਸ ਨਾਲ ਆਪਾਂ ਘਬਰਾ ਜਾਂਦੇ ਹਾਂ। ਸੋ ਮੈਂਟਲ ਪ੍ਰੈਪਰੇਸ਼ਨ ਇਜ਼ ਵੈਰੀ ਇੰਪੋਰਟੈਂਟ। ਲਾਈਕ ਬਿਫੋਰ ਯੂ ਸਟਾਰਟ ਸਪੀਕਿੰਗ, ਟੇਕ ਅ ਬਰੀਫ ਮੋਮੈਂਟ ਟੂ ਮੈਂਟਲੀ ਪ੍ਰਪੇਅਰ। ਸਟਾਰਟ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਸਮਝਾ ਲਓ ਵੀ ਮੈਂ ਮੈਂਟਲੀ ਪ੍ਰਪੇਅਰ ਕਰ ਲਓ ਕਿ ਮੈਂ ਕੌਨਫੀਡੈਂਸ ਨਾਲ ਪੂਰਾ ਐਗਜ਼ਾਮ ਦੇਣਾ ਐਂਡ ਰਿਪੀਟ ਸੈਂਟੈਂਸ ਕਾਫੀ ਹੀ ਕੌਨਫੀਡੈਂਟਲੀ ਦੇਣੇ ਨੇ। ਮੈਂ ਕਾਫੀ ਚੰਗੀ ਤਰ੍ਹਾਂ ਬੋਲਣਾ ਉਹਨਾਂ ਨੂੰ। ਇਹ ਨਹੀਂ ਹੈਗਾ ਵੀ ਤੁਸੀਂ ਬਿਨਾਂ ਮਤਲਬ ਆਪਣੇ ਆਪ ਨੂੰ ਮੈਂਟਲੀ ਪ੍ਰਪੇਅਰ ਕਰੇ ਬਿਨਾਂ ਸਟਾਰਟ ਕਰ ਲਓ। ਇਹ ਬਹੁਤ ਹੀ ਇੰਪੋਰਟੈਂਟ ਚੀਜ਼ ਹੈ, ਰਾਈਟ। ਸੋ ਵਿਜ਼ੂਅਲਾਈਜ਼ ਦ ਸੈਂਟੈਂਸ ਐਂਡ ਸਟਰਕਚਰ ਇਟ ਇਨ ਯੋਰ ਮਾਈਂਡ। ਜਿਸ ਦੀ ਮੈਂਟਲ ਕੈਪੇਬਿਲਿਟੀ ਬਹੁਤ ਜ਼ਿਆਦਾ ਹੈ ਉਹ ਕੀ ਕਰ ਸਕਦੇ ਨੇ, ਲਾਈਕ ਮੈਂ ਬਹੁਤ ਜ਼ਿਆਦਾ ਇਹ ਯੂਜ਼ ਕੀਤਾ ਹੈ ਮੈਥਡ ਕਿ ਜਾਂ ਤਾਂ ਮੈਂ ਉਸ ਸੈਂਟੈਂਸ ਨੂੰ ਵਿਜ਼ੂਅਲਾਈਜ਼ ਕਰ ਲੈਣਾ, ਠੀਕ ਹੈ, ਕੋਈ ਵੀ ਸੈਂਟੈਂਸ ਆ ਉਹਨੂੰ ਵਿਜ਼ੂਅਲਾਈਜ਼ ਕਰ ਲੈਣਾ ਵੀ ਮੈਂ ਉਸ ਸਟੇਟ ਦੇ ਵਿੱਚ ਆ, ਉਸ ਜਗ੍ਹਾ ਦੇ ਵਿੱਚ ਆ ਜਦੋਂ ਇਹ ਗੱਲ ਹੋਈ ਐਂਡ ਉਹ ਮੈਨੂੰ ਕਹੀ ਜਾ ਰਹੀ ਹੈ, ਰਾਈਟ। ਸੋ ਇਹਦੇ ਨਾਲ ਕੀ ਹੁੰਦਾ, ਜੇ ਆਪਾਂ ਨੂੰ ਕੋਈ ਗੱਲ ਵੀ ਦੱਸਦਾ ਆਪਾਂ ਨੂੰ ਯਾਦ ਰਹਿ ਜਾਂਦੀ ਹੈ। ਸਿਮਿਲਰਲੀ ਜੇ ਤੁਸੀਂ ਇੰਗਲਿਸ਼ ਦੇ ਵਿੱਚ ਵੀ ਗੁੱਡ ਲਿਸਨਰ ਹੋ, ਤੁਸੀਂ ਉਸ ਗੱਲ ਨੂੰ ਸਮਝੋਗੇ ਤਾਂ ਅੱਧੀ ਤੋਂ ਜ਼ਿਆਦਾ ਤੁਹਾਨੂੰ ਰਿਪੀਟ ਸੈਂਟੈਂਸ ਯਾਦ ਰਹਿ ਜਾਏਗਾ, ਜੇ ਤੁਸੀਂ ਲਾਈਕ ਬਿਲਕੁਲ ਹੀ ਨਹੀਂ ਕੈਚ ਕਰ ਪਾਉਂਦੇ। ਐਂਡ ਸੈਕਿੰਡ ਚੀਜ਼ ਇਹ ਹੁੰਦੀ ਹੈ, ਜਾਂ ਫਿਰ ਉਹਦਾ ਸਟਰਕਚਰ, ਜਿਵੇਂ ਆਪਾਂ ਕਹਿੰਦੇ ਹਾਂ ਫੋਰ ਐਗਜ਼ਾਮਪਲ ਕਾਪੀ ਤੇ ਕੁਝ ਲਿਖਿਆ ਹੁੰਦਾ, ਰਾਈਟ, ਕੋਈ ਵੀ ਕੁਐਸਚਨ ਦਾ ਆਨਸਰ ਲਿਖਿਆ ਹੁੰਦਾ, ਆਪਾਂ ਉਹਨੂੰ ਦੇਖੀ ਜਾਂਦੇ ਉਹ
ਇੱਕ ਵਾਰ ਇਮੇਜ ਬਣ ਜਾਂਦੀ ਹੈ ਆਪਣੇ ਮਾਈਂਡ ਦੇ ਵਿੱਚ। ਸੋ ਤੁਸੀਂ ਉਸ ਸਟਰਕਚਰ ਦੀ ਇਮੇਜ ਵੀ ਬਣਾ ਸਕਦੇ ਹੋ ਆਪਣੀ ਮਾਈਂਡ ਦੇ ਵਿੱਚ, ਇਮੇਜਿਨੇਸ਼ਨ ਕ੍ਰੀਏਟ ਕਰ ਸਕਦੇ ਹੋ। ਸੋ ਲੈਟਸ ਸੀ। Most of the international students studying in other countries are not fluent in English. Most of the international students studying in another countries are not fluent in English. ਨਾਲ ਦੀ ਨਾਲ submit ਕਰ ਦਿਓ, ਸੋ ਜੋ distractions ਹੈ ਉਹ ਨਾ ਆਉਣ। I tried to do my best. If you are getting 65 plus out of 90 in TCY, it is well and good. Just don't get nervous. So it has again given me 90 out of 90 content, oral fluency, pronunciation. ਪੇਪਰ ਬਿਲਕੁਲ ਹੀ ਨਹੀਂ ਕਹਿੰਦਾ, ਪੀਅਰਸਨ ਇਹ ਬਿਲਕੁਲ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਬਹੁਤ ਹੀ ਤੇਜ਼ ਬੋਲਣਾ ਹੈ, ਬਹੁਤ ਹੀ ਮਤਲਬ ਤੇਜ਼ ਬੋਲਣਾ, ਤੁਹਾਡੇ ਪਿੱਛੇ ਕੋਈ ਨਹੀਂ ਪਿਆ ਹੋਇਆ, ਜਸਟ ਆਰਾਮ ਨਾਲ ਉਹਨੂੰ ਬੋਲੋ ਜਿਵੇਂ ਉਹਨਾਂ ਨੇ ਬੋਲਿਆ। ਸੋ ਇੱਥੇ ਇਹਨਾਂ ਨੇ ਅਦਰ ਨੂੰ ਹਾਈਲਾਈਟ ਕੀਤਾ, ਮਿਸ ਪ੍ਰੋਨਾਂਸੀਏਸ਼ਨ। ਫਿਰ ਵੀ ਉਹਨਾਂ ਨੇ ਕਰੈਕਟ ਸੀਕੁਐਂਸ ਬਹੁਤ ਇੰਪੋਰਟੈਂਟ ਹੈ। ਜੇ ਆਪਾਂ ਸੋਚੀਏ ਵੀ ਆਪਾਂ ਇੱਧਰ ਉੱਧਰ ਕਰਕੇ ਬੋਲ ਦਾਂਗੇ, ਉਹਦੇ ਨਾਲ ਸਕੋਰਸ ਨਹੀਂ ਆਉਣੇ ਆਪਾਂ ਨੂੰ। ਓਕੇ, ਸੋ ਦਿਸ ਵਾਜ਼ ਦ ਸੈਕਿੰਡ ਟ੍ਰਿਕ। Now the third trick is chunking. Chunking ਕੀ ਹੁੰਦਾ ਹੈ? ਜਦੋਂ ਆਪਾਂ sentence ਨੂੰ ਅਲੱਗ-ਅਲੱਗ words ਦੇ ਵਿੱਚ ਤੋੜਦੇ ਆ, okay? ਜਾਂ ਫਿਰ ਉਹਨਾਂ ਨੂੰ ਅਲੱਗ-ਅਲੱਗ phrases ਚ ਤੋੜਦੇ ਆ। Like ਪੂਰਾ sentence ਹੈ of ਲਾ ਲਓ 12 words, 12 words ਦਾ ਕੋਈ ਵੀ 12 ਸ਼ਬਦਾਂ ਦਾ ਕੋਈ ਵੀ ਇੱਕ sentence ਹੈ, ਉਹਦੇ ਵਿੱਚੋਂ 6 ਪਹਿਲੇ 6 ਬਾਅਦ ਵਾਲੇ, ਐਵੇਂ ਕਰਕੇ ਉਹਨੂੰ ਅੱਧ-ਅੱਧ ਕਰਕੇ ਵੀ ਤੁਸੀਂ ਯਾਦ ਰੱਖ ਸਕਦੇ ਹੋ, ਜਾਂ ਫਿਰ words ਨੂੰ ਤੋੜ-ਤੋੜ ਕੇ ਵੀ ਯਾਦ ਰੱਖ ਸਕਦੇ ਹੋ, okay? Managing the pressure to succeed in life is the biggest challenge for the youth. Managing the pressure to succeed in life is the biggest challenge for the youth. I think ਮੈਂ ਉਹਨਾਂ ਨੂੰ ਅਲੱਗ-ਅਲੱਗ phrases ਚ ਤੋੜਿਆ, right? Words ਚ ਉਹਨਾਂ ਨੂੰ break ਕੀਤਾ ਤਾਂ ਕਿ ਮੈਨੂੰ ਯਾਦ ਰਹਿ ਜਾਵੇ। So it has given me 82 out of 90. Content, fluency and pronunciation. ਹੁਣ ਇੱਥੇ ਦੇਖੋ ਇਹਨਾਂ ਨੇ ਮੇਰੀ ਸਾਰੀ pronunciation catch ਕੀਤੀ ਹੈ, right? So ਫਿਰ ਵੀ mispronunciation 0. Still it has given me 70 out of 90. Like ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਕੀ ਕੀਤਾ, managing the pressure to succeed in life. ਜ਼ਿੰਦਗੀ ਦੇ ਵਿੱਚ success ਪਾਣਾ ਜੀ ਤਾਂ pressure ਨੂੰ ਮੈਨੇਜ ਕਰਨਾ ਆਉਣਾ ਚਾਹੀਦਾ। ਦਿਸ ਇਜ਼ ਦ ਬਿਗੇਸਟ ਚੈਲੰਜ ਫॉर ਦ ਯੂਥ। ਅੱਜ ਦੀ ਯੂਥ ਲਈ, ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹਨਾਂ ਲਈ ਇਹ ਬਹੁਤ ਵੱਡਾ ਚੈਲੰਜ ਹੈ। ਸੋ ਮੈਂ ਲਾਈਫ ਤੱਕ ਇੰਨਾ ਫਰੇਜ਼ ਤੋੜਿਆ, ਦੈਨ ਉਸ ਤੋਂ ਬਾਅਦ ਇਜ਼ ਦ ਬਿਗੇਸਟ ਚੈਲੰਜ ਫॉर ਦ ਯੂਥ। ਇਹ ਸੀਗੀ ਆਪਣੀ ਥਰਡ ਟ੍ਰਿਕ। ਇਹ ਵੀ ਕਾਫੀ ਹੈਲਪਫੁਲ ਰਹਿੰਦੀ ਹੈ ਐਗਜ਼ਾਮ ਦੇ ਵਿੱਚ, ਇਫ ਦ ਸੈਂਟੈਂਸ ਇਜ਼ ਕੁਆਇਟ ਲੌਂਗ, like it was for 14 words, right? Exam ਦੇ ਵਿੱਚ ਤਾਂ 7 to 8 words ਆਉਂਦੇ ਨੇ ਪਹਿਲੇ ਕੁਝ repeat sentences, but ਜਿਹੜੇ ਬਾਅਦ ਵਾਲੇ ਹੁੰਦੇ ਨੇ ਉਹਨਾਂ ਵਿੱਚ ਕੀ ਹੁੰਦਾ ਹੈ, ਉਹ ਕਾਫੀ lengthy ਹੁੰਦੇ ਨੇ, like 14 to 15 words. So ਉਹਦੇ ਵਿੱਚ ਇਹ trick ਕਾਫੀ help ਕਰ ਸਕਦੀ ਹੈ। So now let's move to our fourth trick, that is note the keywords, which is very beneficial. ਜੇ ਤੁਸੀਂ ਜਲਦੀ ਤੁਸੀਂ ਕੀ ਕਰੋ, ਲਾਈਕ ਜਿਵੇਂ ਆਪਾਂ WhatsApp ਲੈਂਗੁਏਜ ਦੇ ਵਿੱਚ ਜਾਂ ਆਪਾਂ ਚੈਟ ਲੈਂਗੁਏਜ ਦੇ ਵਿੱਚ ਮੈਸੇਜਿੰਗ ਕਰਦੇ ਹਾਂ ਤਾਂ ਆਪਾਂ ਯੂਜੂਅਲੀ ਸ਼ਾਰਟ ਫਾਰਮਸ 'ਚ ਲਿਖਦੇ ਹਾਂ, ਰਾਈਟ? ਸੋ ਤੁਸੀਂ ਕੀਵਰਡਸ ਵੀ ਐਵੇਂ ਨੋਟ ਕਰ ਸਕਦੇ ਹੋ, ਬਿਕੋਜ਼ ਟਾਈਮ ਕਾਫੀ ਥੋੜਾ ਹੁੰਦਾ ਆਪਣੇ ਕੋਲ। ਸੋ ਉਹਦੇ ਵਿੱਚ ਕੀ ਕਰੋ, ਕੀਵਰਡਸ ਇੰਪੋਰਟੈਂਟ ਜਿਹੜੇ ਨੇ ਉਹ ਨੋਟ ਕਰ ਲਓ, ਬਿਕੋਜ਼ ਉਸ ਤੋਂ ਬਿਨਾਂ ਰਿਪੀਟ ਸੈਂਟੈਂਸ ਦਾ ਕੋਈ ਵਜੂਦ ਨਹੀਂ ਹੈਗਾ। ਜੇ ਰਿਪੀਟ ਸੈਂਟੈਂਸ ਦੇ ਵਿੱਚ ਉਹਨਾਂ ਦਾ ਮੇਨ ਕੀਵਰਡ ਹੀ ਨਹੀਂ ਹੋਏਗਾ ਤਾਂ ਉਹਨਾਂ ਦਾ ਕੋਈ ਮੀਨਿੰਗ ਨਹੀਂ ਹੈਗਾ, ਜਿਸ ਨਾਲ ਸਕੋਰ ਡਿਡਕਸ਼ਨ ਹੋ ਸਕਦੀ ਹੈ। ਓਕੇ, ਆਈਡੈਂਟੀਫਾਈ ਐਂਡ ਰਿਮੈਂਬਰ keywords which are very essential words in the sentence, right? These are often the words that convey the main idea or information, that probably conveys the most accurate information about the sentence. Okay, let's try. You will learn ways to gain more control of your attitude during these difficult times. You will learn ways to gain more control of your attitude during these difficult times. So this sentence I feel like it was quite not quite lengthy, but ਇਹਦੇ ਵਿੱਚ ਜਿਹੜੇ words ਸੀਗੇ ਉਹ ਕਾਫੀ ਜ਼ਿਆਦਾ exaggerated ਸੀਗੇ, ਜਿਵੇਂ ਆਪਾਂ ਕਹਿ ਸਕਦੇ ਹਾਂ ਕਾਫੀ elaborated ਸੀਗੇ। So here I got 75 out of 90. See now pronunciation. Let's see. You will learn ways to gain more control of your attitude during these difficult times. मैं काफ़ी ही ज़्यादा clear pronounce ਕੀਤਾ, but still
It's okay here. See, it has given omissions, mispronunciation 0. Still, it has given me 50 out of 90. That's okay. It's a site. It's just for practicing. ਇਹ ਸਿਰਫ ਪ੍ਰੈਕਟਿਸ ਲਈ ਹੈ। ਸੋ ਜਦੋਂ ਵੀ ਤੁਸੀਂ ਪ੍ਰੈਕਟਿਸ ਕਰਦੇ ਹੋ ਬਿਲਕੁਲ ਵੀ ਡੀਮੋਟੀਵੇਟ ਨਾ ਹੋਇਆ ਕਰੋ ਵੀ ਤੁਹਾਡੇ ਸਕੋਰਸ ਇੰਨੇ ਘੱਟ ਆ ਰਹੇ ਹੈ ਜੋ ਵੀ ਹੈ। ਓਕੇ, let's move to our last method of this video, and that is repetition. Repeat the sentence exactly as you heard it. ਉਹਨੂੰ ਉਵੇਂ ਹੀ repeat ਕਰੋ ਜਿਵੇਂ ਹੀ ਤੁਹਾਨੂੰ ਸੁਣਦਾ ਹੈ। Avoid adding or omitting words unless absolutely necessary. ਜਿਵੇਂ ਆਪਾਂ ਕਹਿੰਦੇ ਆ ਹੁਣ ਬਹੁਤ ਸਾਰੇ students and XYZ also say that we must add some words or omit some words ਜਿਹੜੇ ਕਿ ਆਪਾਂ ਨੂੰ ਨਹੀਂ ਯਾਦ ਰਹਿੰਦੇ, ਰਾਈਟ? ਸੋ ਮੈਂ ਇਹ ਚੀਜ਼ ਪ੍ਰੈਫਰ ਨਹੀਂ ਕਰਦੀ ਹੈਗੀ। ਆਈ ਥਿੰਕ ਜਿੰਨੇ ਵੀ ਤੁਸੀਂ ਵਰਡਸ ਐਡ ਕਰਦੇ ਹੋ ਸਪੀਕਿੰਗ ਦੇ ਵਿੱਚ ਤਾਂ ਇਹ ਚੀਜ਼ ਉਹਨਾਂ ਨੇ ਮੈਂਸ਼ਨ ਕੀਤੀ ਹੀ ਹੋਈ ਹੈ ਪੀਅਰਸਨ ਦੀ ਓਫੀਸ਼ੀਅਲ ਸਾਈਟ ਦੇ ਉੱਤੇ ਵੀ ਜਿੰਨਾ ਤੁਹਾਨੂੰ ਸੁਣਿਆ ਐਗਜ਼ੈਕਟਲੀ ਉਹਨੂੰ ਉਵੇਂ ਹੀ ਬੋਲੋ, ਐਕਸਟਰਾ ਵਰਡਸ ਐਡ ਨਾ ਕਰੋ। ਉਹਦੇ ਨਾਲ ਸਕੋਰਸ ਨਹੀਂ ਆਉਂਦੇ ਹੈਗੇ। ਫਲੂਐਂਸੀ ਜੇ ਆਪਾਂ ਸੋਚਦੇ ਹਾਂ ਫਲੂਐਂਸੀ ਦੇ ਵਿੱਚ ਆਪਣੇ ਪੂਰੇ ਸਕੋਰਸ ਆ ਜਾਣਗੇ ਬਟ ਨਹੀਂ ਆਉਂਦੇ ਹੈਗੇ। ਤੁਸੀਂ ਚਾਹੇ ਜਿੰਨਾ ਮਰਜ਼ੀ ਫਲੂਐਂਸੀ ਉਹਨੂੰ ਮੇਨਟੇਨ ਰੱਖ ਲਓ ਜਾਂ ਕੋਈ ਹੋਰ ਵੀ ਲਾਈਨ ਐਡ ਕਰੀ ਚਲੋ, ਨਹੀਂ ਆਣਾ। ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ। Poverty and homelessness are worldwide problems. Poverty and homelessness are worldwide problems. So this was our last question with this method, that is the repetition method. So I would like to inform you that ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please do like, share and subscribe. And yeah, if you are struggling to compete your PTE exam, just do comment or DM on Instagram. I'll help you for sure. And yes, please do like if you like this video. Thanks for watching.